ਜਪਣ ਦੀ ਜੁਗਤੀ ਸੰਤ ਸਿਖਾ ਦੇਣਗੇ ਨਾਮ ਜਪਣ ਦੀ ਜੁਗਤੀ ਸੰਤ ਸਿਖਾ ਦੇਣਗੇ ਨਾਮ ਜਪਣ ਦੀ ਜੁਗਤੀ ਸੰਤ ਸਿਖਾ ਦੇਣਗੇ ਨਾਮ ਜਪਣ ਦੀ ਜੁਗਤੀ ਸੰਤ ਸਿਖਾ ਦੇਣਗੇ ਉਹ ਸ਼ਬਦ ਜਪਣ ਦੀ ਜੁਗਤੀ ਸੰਤ ਸਿਖਾ ਦੇਣਗੇ ਸ਼ਬਦ ਜਪਣ ਦੀ ਜੁਗਤੀ ਸੰਤ ਸਿਖਾ ਦੇਣਗੇ ਬੋਲੋ ਸ਼ਬਦ ਜਪਣ ਦੀ ਜੁਗਤੀ ਸੰਤ ਸਿਖਾ ਦੇਣਗੇ ਸ਼ਬਦ ਜਪਣ ਦੀ ਜੁਗਤੀ ਸੰਤ ਸਿਖਾ ਦੇਣਗੇ ਓਏ ਰੋਡੂਆ ਓਏ ਰੋਡੂ ਓਏ ਤੂੰ ਸਤਸੰਗ ਦੇ ਵਿੱਚ ਸੁੱਤਾ ਪਿਆ ਖੜਾ ਹੋ ਬਾਬਾ ਬਿਰਤੀ ਲੱਗ ਗਈ ਸੀ ਠੀਕ ਆ ਠੀਕ ਆ ਬਾਬਾ ਭੋਗ ਪਾ ਚੱਲ ਚਲੋ ਭਾਈ ਆਪਾਂ ਫਿਰ ਐਂ ਕਰਦੇ ਹਾਂ ਬਾਕੀ ਦਾ ਜਿਹੜਾ ਸਤਸੰਗ ਹੈ ਉਹ ਆਥਣੇ ਕਰਾਂਗੇ ਬਾਬਾ ਤੂੰ ਤਾਂ ਸੱਚੀ ਮੁੱਚੀ ਦਾ ਸੰਤ ਲੱਗਦਾ ਪਾਪਾ ਨੀ ਗਾਉਣ ਲੱਗ ਗਿਆ ਸੀ ਉਹ ਚ ਤਾਂ ਲੜਾਈ ਦਾ ਬਾਹਲਾ ਹੀ ਖਤਰਾ ਸੀ ਤੇਰੇ ਵਾਲੇ ਪ੍ਰੋਗਰਾਮ ਚ ਨੀ ਤੁਹਾਡੀ ਜ਼ਬਾਨ ਚ ਤਾਂ ਰਸ ਹੈ ਤੁਸੀਂ ਤਾਂ ਚੁੰਮਣ ਲਾ ਦੋਗੇ ਸੰਤਾਂ ਨੂੰ ਤੁਹਾਨੂੰ ਬਹੁਤ ਸਮਝ ਆ ਮੇਰੇ ਬੱਚਿਓ ਅਸਲ ਵਿੱਚ ਬੱਚਿਆਂ ਵਿੱਚ ਪਰਮੇਸ਼ਰ ਦਾ ਵਾਸਤਾ ਹੁੰਦਾ ਬਾਬਾ ਜੇ ਤੇਰਾ ਤੁੱਕਾ ਚੱਲ ਗਿਆ ਨਾ ਮਹਿੰਗੀਆਂ ਮਹਿੰਗੀਆਂ ਗੱਡੀਆਂ ਚ ਘੁੰਮਿਆ ਕਰਾਂਗੇ ਅਸੀਂ ਡੇਰੇ ਚ ਤੇਰੇ ਨਾਲ ਹੀ ਰਹਾਂਗੇ ਕਾਜੂ ਬਦਾਮ ਖਾਇਆ ਕਰਾਂਗੇ ਨਾਲੇ ਕੜਿਆ ਹੋਇਆ ਕਾਜੂ ਬਦਾਮ ਵਾਲਾ ਦੁੱਧ ਲੋਕ ਤੁਹਾਡੇ ਪੈਰ ਚੁੰਮਣਗੇ ਓਏ ਚਰਨ ਹੁੰਦੇ ਨੇ ਓਏ ਮਹਾਪੁਰਸ਼ਾਂ ਦੇ ਭੈਣ ਦੇਣੇ ਦਿਆ ਹਾਂ ਦੇਖੋ ਇਹ ਕਿੰਨੀ ਸਿਆਣੇ ਬੱਚੇ ਨੇ ਇਹ ਕਹੋ ਮੇਰੀ ਔਲਾਦ ਹੈ ਗੰਦੀ ਔਲਾਦ ਕਿਆ ਮੇਰੇ ਸੇਵਕ ਓਏ ਹੀਰੇ ਦੀ ਪਰਖ ਕਰਨ ਵਾਲੇ ਜੌਹਰੀ ਹੋ ਤੁਸੀਂ ਤਾਂ ਬਾਬਾ ਤੂੰ ਆਪਦਾ ਨਾਂ ਕੀ ਰੱਖੇਗਾ ਮੈਂ ਤੁਸੀਂ ਰੱਖੋ ਮੇਰਾ ਨਾਂ ਸੋਚ ਰੋਡੂ ਆਪਾਂ ਬਾਬੇ ਦਾ ਨਾਂ ਕੀ ਰੱਖੀਏ ਸੰਤ ਬਾਬਾ ਕੈਲਾ ਬੁੜਾ ਜੀ ਈਲ ਵਾਲ ਵਾਲੇ ਸ਼੍ਰੀ 420 421 422 ਤੇ ਹੁਣ 423 ਫੇਰ ਤਾਂ ਵੱਡੀਆਂ ਵੱਡੀਆਂ ਗੱਡੀਆਂ ਹੋਣਗੀਆਂ ਹੋਰ ਬਾਬਿਆਂ ਵਾਂਗੂ ਮੈਂ ਤਾਂ ਸੁਣਿਆ ਭੋਰੇ ਚ ਫਿਲਮਾਂ ਵੀ ਦੇਖਦੇ ਆ ਹਰੇਕ ਬਾਬੇ ਨੇ ਚਾਰ ਚਾਰ ਵਿਆਹ ਕਰਾਏ ਹੋਏ ਨੇ ਤੂੰ ਜਿੰਨੇ ਮਰਜ਼ੀ ਵਿਆਹ ਕਰਾਈ ਨਹੀਂ ਨੀ ਯਾਰ ਤੂੰ ਤਾਂ ਜਿੰਨੀਆਂ ਮਰਜ਼ੀ ਸਾਧਨੀਆਂ ਰੱਖੀ ਇਹ ਦੁਨੀਆ ਬੜੀ ਬੇਵਕੂਫ ਹੈ ਇਹਨੂੰ ਧਰਮ ਤੇ ਨਾਂ ਤੇ ਜਿੰਨਾ ਮਰਜ਼ੀ ਲੁੱਟੋ ਭੇੜ ਚਾਲ ਹੈ ਕੀ ਪਤਾ ਤੇਰਾ ਵੀ ਤੁੱਕਾ ਚੱਲ ਜੇ ਫਿਰ ਵੀ ਮਗਰ ਲੱਗ ਜਾਣ ਪਰ ਬਾਬਾ ਲੋਕ ਹੁਣ ਸਿਆਣੇ ਹੋ ਗਏ ਹੁਣ ਬਾਬੇ ਬੂਬਿਆਂ ਨੂੰ ਕੋਈ ਨੀ ਪਛਾਣਦਾ ਲੋਕ ਹੁਣ ਮੰਨਣੋਂ ਹਟ ਗਏ ਓਏ ਲੋਕਾਂ ਨੂੰ ਸ਼ੇਰੋ ਮਾਰੋ ਗੋਲੀ ਤੁਸੀਂ ਤਾਂ ਮੰਨੋਗੇ ਨਾ ਮੈਨੂੰ ਓਹੋ ਬਾਬਾ ਸਤਿਕਾਰ ਤੇਰਾ ਤਾਂ ਕਰਦੇ ਆ ਤੂੰ ਸਾਡੇ ਪਿਓ ਦਾ ਪਿਓ ਆ ਅਸੀਂ ਲੋਕਾਂ ਵਾਂਗੂ ਬੇਵਕੂਫ ਨੀ ਕਿ ਦੇਹਧਾਰੀ ਗੁਰੂਆਂ ਦੇ ਮਗਰ ਲੱਗਾਂਗੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਲੜ ਲਾਇਆ ਸਾਡਾ ਸਿਰ ਗੁਰੂ ਗ੍ਰੰਥ ਸਾਹਿਬ ਅੱਗੇ ਝੁਕੇਗਾ ਤੇਰੇ ਵਰਗੇ ਪਖੰਡੀ ਬਾਬਿਆਂ ਦੇ ਅੱਗੇ ਨੀ ਜਾ ਸਾਲੇ ਮਨਮੁਖ ਪਾਪੀਆਂ ਦੀ ਔਲਾਦ ਜਾ ਪਾਜੋ ਪਾਪੀ ਸਾਲੇ ਜਾਣੇ ਆ ਵੱਡਾ ਆ ਸੰਤ ਸੰਤ ਕਿਤੇ ਤੇਰੇ ਵਰਗੇ ਹੁੰਦੇ ਨੇ ਓ ਜਾ ਤੂੰ ਤੁਰਦਾ ਲੱਗ ਮੇ ਤੋਂ ਛਿੱਤਰ ਨਾ ਖਾਲੀ ਜਾਣੇ ਆ ਜਾਣੇ ਆ ਪਹਿਲਾਂ ਦੀਵਾਨ ਨਹੀਂ ਸੁਣਿਆ ਸੁੱਤਾ ਰਿਹਾ ਹੁਣ ਕਹਿੰਦਾ ਮੇਰੀ ਗੱਲ ਨਹੀਂ ਪੱਲੇ ਪੈਂਦੀ ਜਾ ਪਾਜੋ